ਹੈਲੋ ਦੋਸਤੋ, ਡਿਜੀਟਲ ਕਲਾਸਰੂਮ 'ਚ ਤੁਹਾਡਾ ਸਵਾਗਤ ਹੈ। ਤਾਂ ਇਸ ਵੀਡੀਓ ਲੈਸਨ ਦੇ ਵਿੱਚ ਮੈਂ ਤੁਹਾਡੇ ਨਾਲ ਪੀਪੀਐਸਸੀ ਦੇ ਸੀਨੀਅਰ ਅਸਿਸਟੈਂਟ ਐਗਜ਼ਾਮ ਦੇ ਟਾਈਪਿੰਗ ਟੈਸਟ ਨੂੰ ਲੈ ਕੇ ਕੁਝ ਬਹੁਤ ਹੀ ਜ਼ਰੂਰੀ ਗੱਲਾਂ ਸਾਂਝੀਆਂ ਕਰਨ ਜਾ ਰਹੇ ਹਾਂ। ਤਾਂ ਕਾਫੀ ਸਾਰੀਆਂ ਕੁਆਰੀਜ਼ ਨੇ ਜੋ ਕਿ ਮੈਥੋਂ ਪੁੱਛੀਆਂ ਜਾਂਦੀਆਂ ਨੇ, ਮੈਨੂੰ ਆਉਂਦੀਆਂ ਨੇ ਪੀਪੀਐਸਸੀ ਦੇ ਟਾਈਪਿੰਗ ਟੈਸਟ ਨੂੰ ਲੈ ਕੇ। ਮੇਰੇ YouTube ਚੈਨਲ ਦੇ ਉੱਤੇ ਮੈਨੂੰ ਪਰਸਨਲੀ WhatsApp ਕਰਕੇ ਵੀ ਕਾਫੀ ਸਾਰੇ ਸਟੂਡੈਂਟ ਮੈਥੋਂ ਅਲੱਗ-ਅਲੱਗ ਸਵਾਲ ਪੁੱਛਦੇ ਨੇ। ਤਾਂ ਉਹ ਸਾਰੇ ਜੋ ਸਵਾਲ ਨੇ ਉਹਨਾਂ ਦਾ ਜਵਾਬ ਮੈਂ ਤੁਹਾਨੂੰ ਇਸ ਵੀਡੀਓ ਲੈਸਨ ਦੇ ਵਿੱਚ ਦੇਣ ਜਾ ਰਿਹਾ, ਠੀਕ ਹੈ। ਤਾਂ ਮੇਜਰ ਕੁਝ ਸਵਾਲ ਮੈਂ ਕਲੈਕਟ ਕੀਤੇ ਨੇ ਜਿਨ੍ਹਾਂ ਦਾ ਜਵਾਬ ਮੈਂ ਤੁਹਾਨੂੰ ਇਸ ਵੀਡੀਓ ਲੈਸਨ ਦੇ ਵਿੱਚ ਦਊਂਗਾ। ਐਗਜ਼ਾਮਪਲ ਦੇ ਤੌਰ ਤੇ ਜੋ ਸਭ ਤੋਂ ਜੋ ਮੇਨ ਮੈਥੋਂ ਸਵਾਲ ਪੁੱਛਿਆ ਜਾਂਦਾ ਉਹ ਇਹ ਪੁੱਛਿਆ ਜਾਂਦਾ ਹੈ ਕਿ ਸਾਡਾ ਇਸ ਜੋ ਲਿਸਟ ਇਹਨਾਂ ਨੇ ਜਾਰੀ ਕੀਤੀ ਹੈ, ਜਿਨ੍ਹਾਂ ਦੇ ਵਿੱਚ ਇਹਨਾਂ ਨੇ ਟਾਈਪਿੰਗ ਟੈਸਟ ਦੇ ਲਈ ਕੈਂਡੀਡੇਟਸ ਨੂੰ ਬੁਲਾਇਆ ਹੈ, ਉਹਨਾਂ ਦੇ ਵਿੱਚ ਸਾਡਾ ਨਾਮ ਹੈਗਾ, ਲੇਕਿਨ ਸਾਡਾ ਨਾਮ ਜੋ ਕਾਫੀ ਜ਼ਿਆਦਾ ਪਿੱਛੇ ਹੈ। ਫਿਰ ਜੇਕਰ ਅਸੀਂ ਇਸ ਟਾਈਪਿੰਗ ਟੈਸਟ ਨੂੰ ਕੁਆਲੀਫਾਈ ਕਰਦੇ ਹਾਂ ਤਾਂ ਕੀ ਸਾਡਾ ਮੈਰਿਟ ਲਿਸਟ ਦੇ ਵਿੱਚ ਨਾਮ ਆਉਣ ਦੇ ਚਾਂਸ ਬਣਦੇ ਆ ਜਾਂ ਫਿਰ ਨਹੀਂ ਬਣਦੇ। ਇਸ ਤੋਂ ਇਲਾਵਾ ਹੋਰ ਕਾਫੀ ਸਾਰੇ ਸਵਾਲ ਨੇ, ਤਾਂ ਉਹਨਾਂ ਦਾ ਜਵਾਬ ਮੈਂ ਤੁਹਾਨੂੰ ਇਸ ਵੀਡੀਓ ਲੈਸਨ ਦੇ ਵਿੱਚ ਦੇਣ ਜਾ ਰਿਹਾ, ਠੀਕ ਹੈ। ਤਾਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਜੇਕਰ ਤੁਸੀਂ ਮਾਰਫੈਟ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ ਤੇ ਤੁਸੀਂ ਆਫਲਾਈਨ ਬੈਚਸ ਜੁਆਇਨ ਕਰਨਾ ਚਾਹੁੰਦੇ ਹੋ ਤਾਂ 27 ਜੂਨ 2019 ਤੋਂ ਬਠਿੰਡਾ ਦੇ ਵਿੱਚ ਆਫਲਾਈਨ ਕਲਾਸਿਸ ਸਟਾਰਟ ਕਰਨ ਵਾਲਾ ਮੈਂ। ਤਾਂ ਇਹਦਾ ਜੋ ਐਡਰੈਸ ਹੈ ਉਹ ਹੈਗਾ ਘੋੜੇ ਵਾਲਾ ਚੌਂਕ, ਸੋਫਟੀ ਰੋਡ, ਬਠਿੰਡਾ। ਤੇ ਆ ਮੇਰਾ ਕੰਟੈਕਟ ਨੰਬਰ ਆ, ਤੁਸੀਂ ਇਸ ਕੰਟੈਕਟ ਨੰਬਰ ਤੇ ਕੰਟੈਕਟ ਕਰਕੇ ਇਹ ਜੋ ਕਲਾਸਿਸ ਨੇ ਇਸ ਬਾਰੇ ਜਾਣਕਾਰੀ ਲੈ ਸਕਦੇ ਹੋ, ਠੀਕ ਹੈ। ਤਾਂ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਸਭ ਤੋਂ ਪਹਿਲਾ ਜੋ ਕੁਐਸਚਨ ਆ ਮੇਜਰ ਮੈਥੋਂ ਪੁੱਛਿਆ ਜਾਂਦਾ ਉਹ ਇਹੀ ਹੈ ਕਿ ਸਾਡਾ ਜੋ ਨਾਮ ਹੈ ਉਹ ਮੈਰਿਟ ਲਿਸਟ ਦੇ ਵਿੱਚ ਆਊਗਾ ਜੇਕਰ ਅਸੀਂ ਟਾਈਪਿੰਗ ਟੈਸਟ ਕੁਆਲੀਫਾਈ ਕਰਦੇ ਹਾਂ ਕਿ ਨਹੀਂ। ਤਾਂ ਇਸ ਦੇ ਵਿੱਚ ਅਵਤਾਰ ਸਿੰਘ ਨੇ ਵੀ ਸੇਮ ਸਵਾਲ ਪੁੱਛਿਆ ਕਿ 10 ਪੋਸਟਾਂ ਸਾਡੀ ਕੈਟਾਗਰੀ ਦੀਆਂ ਨੇ ਤੇ 110 ਕੈਂਡੀਡੇਟਸ ਨੂੰ ਬੁਲਾਇਆ, ਜੇਕਰ ਮੈਂ ਟਾਈਪਿੰਗ ਟੈਸਟ ਕੁਆਲੀਫਾਈ ਕਰਦਾ ਕਿ ਮੇਰਾ ਨਾਮ ਆਊਗਾ। ਤਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਤੁਹਾਡਾ ਨਾਮ ਜੋ ਹੈ ਉਹ ਆਉਣ ਦੇ ਪੂਰੇ ਹੀ ਚਾਂਸ ਨੇ ਜੇਕਰ ਤੁਸੀਂ ਇਸ ਟਾਈਪਿੰਗ ਟੈਸਟ ਨੂੰ ਕੁਆਲੀਫਾਈ ਕਰਦੇ ਹੋ। ਤਾਂ ਮੈਂ ਪੂਰੇ ਸਿਸਟਮੈਟਿਕਲ ਢੰਗ ਦੇ ਨਾਲ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ। ਤਾਂ ਇਸ ਤੋਂ ਪਹਿਲਾਂ ਜੇਕਰ ਆਪਾਂ ਐਗਜ਼ਾਮਾਂ ਦੀ ਗੱਲ ਕਰੀਏ ਜਿਹਦੇ ਵਿੱਚ ਟਾਈਪਿੰਗ ਟੈਸਟ ਐਗਜ਼ਾਮ ਹੋਇਆ ਸੀਗਾ, ਜਿਵੇਂ ਕਿ PSSB ਕਲਰਕ ਐਗਜ਼ਾਮ ਦੀ ਗੱਲ ਕਰੀਏ ਤਾਂ ਇਹਦੇ ਵਿੱਚ 10,000 ਕੈਂਡੀਡੇਟਸ ਨੇ ਜੋ ਐਗਜ਼ਾਮ ਹੈ ਟਾਈਪਿੰਗ ਟੈਸਟ ਐਗਜ਼ਾਮ ਹੈ ਦਿੱਤਾ ਸੀਗਾ ਤੇ ਜਿਹਦੇ ਵਿੱਚ ਸਿਰਫ ਤੇ ਸਿਰਫ 4000 ਜੋ ਕੈਂਡੀਡੇਟਸ ਹੈ ਉਹਨਾਂ ਨੇ ਇਸ ਟਾਈਪਿੰਗ ਟੈਸਟ ਨੂੰ ਕੁਆਲੀਫਾਈ ਕੀਤਾ ਸੀ। ਇਹਦਾ ਮਤਲਬ ਜੋ ਰਿਜ਼ਲਟ ਹੈ ਉਹ ਸਿਰਫ ਤੇ ਸਿਰਫ 40% ਰਿਹਾ, ਠੀਕ ਹੈ। ਤਾਂ ਇਸ 40% ਰਿਜ਼ਲਟ ਦੇ ਵਿੱਚ ਵੀ ਇਹੋ ਜਿਹੇ ਕੈਂਡੀਡੇਟ ਸੀਗੇ ਜਿਨ੍ਹਾਂ ਦੇ ਜੋ ਮਾਰਕਸ ਸੀਗੇ ਉਹ ਸਿਰਫ ਤੇ ਸਿਰਫ 33% ਮਾਰਕਸ ਸੀਗੇ, ਜਿਨ੍ਹਾਂ ਦੇ 33% ਮਾਰਕਸ ਸੀਗੇ। ਫਿਰ ਵੀ ਉਹਨਾਂ ਦਾ ਜੋ ਨਾਮ ਹੈ ਇਸ 4000 ਕੈਂਡੀਡੇਟ ਵਾਲੀ ਲਿਸਟ ਦੇ ਵਿੱਚ ਆਇਆ ਸੀਗਾ, ਠੀਕ ਹੈ। ਤਾਂ ਉਹ ਕੈਂਡੀਡੇਟ ਜ਼ਿਆਦਾ ਸੀਗੇ ਜਿਨ੍ਹਾਂ ਦੇ ਮਾਰਕਸ ਬਹੁਤ ਥੋੜ੍ਹੇ ਸੀਗੇ ਤੇ ਉਹ ਕੈਂਡੀਡੇਟ ਘੱਟ ਸੀਗੇ ਜਿਨ੍ਹਾਂ ਦੇ ਮਾਰਕਸ ਕਾਫੀ ਜ਼ਿਆਦਾ ਸੀਗੇ। ਤਾਂ ਇਸ ਤੋਂ ਆਪਾਂ ਨੂੰ ਪੂਰਾ ਅੰਦਾਜ਼ਾ ਲੱਗ ਸਕਦਾ ਹੈ ਕਿ ਆਪਣਾ ਜੋ ਰਿਜ਼ਲਟ ਹੈ ਇਸ PPSC ਸੀਨੀਅਰ ਅਸਿਸਟੈਂਟ ਦਾ ਟਾਈਪਿੰਗ ਟੈਸਟ ਤੋਂ ਬਾਅਦ ਵਾਲਾ ਉਹ ਵੀ ਬਹੁਤ ਘੱਟ ਕੈਂਡੀਡੇਟ ਹੋਣ ਵਾਲੇ ਆ ਜਿਨ੍ਹਾਂ ਨੇ ਇਸ ਟਾਈਪਿੰਗ ਟੈਸਟ ਨੂੰ ਕੁਆਲੀਫਾਈ ਕਰਨਾ। ਚਲੋ ਇਹਨੂੰ ਆਪਾਂ ਇੱਕ ਵਾਰ ਸਾਈਡ ਤੇ ਰੱਖਦੇ ਹਾਂ। ਹੁਣ ਆਪਾਂ ਗੱਲ ਕਰਦੇ ਹਾਂ ਜੋ ਰੀਸੈਂਟਲੀ ਐਗਜ਼ਾਮ ਹੋਇਆ ਪੰਜਾਬ ਵਿਧਾਨ ਸਭਾ ਦਾ ਕਲਰਕ ਦਾ ਐਗਜ਼ਾਮ ਹੋਇਆ, ਜਿਹਦੇ ਵਿੱਚ 5000 ਕੈਂਡੀਡੇਟ ਨੇ ਇਸ ਐਗਜ਼ਾਮ ਦੇ ਲਈ ਫਿਲ ਕੀਤਾ ਸੀਗਾ ਤੇ ਸਭ ਤੋਂ ਪਹਿਲਾਂ ਟਾਈਪਿੰਗ ਟੈਸਟ ਹੀ ਇਹਨਾਂ ਨੇ ਰਖਾਇਆ ਸੀਗਾ। ਸਭ ਤੋਂ ਪਹਿਲਾਂ ਇਹਨਾਂ ਨੇ ਟਾਈਪਿੰਗ ਟੈਸਟ ਕੰਡਕਟ ਕਰਵਾਇਆ ਤੇ 476 ਕੈਂਡੀਡੇਟ ਹੀ ਇਹੋ ਜਿਹੇ ਸੀਗੇ ਜਿਨ੍ਹਾਂ ਨੇ ਇਸ ਟਾਈਪਿੰਗ ਟੈਸਟ ਨੂੰ ਕੁਆਲੀਫਾਈ ਕੀਤਾ, ਠੀਕ ਹੈ। ਤਾਂ ਇੱਥੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ 10% ਤੋਂ ਵੀ ਘੱਟ ਕੈਂਡੀਡੇਟ ਇਹੋ ਜਿਹੇ ਸੀਗੇ ਜਿਨ੍ਹਾਂ ਨੇ ਟਾਈਪਿੰਗ ਟੈਸਟਾਂ ਨੂੰ ਕੁਆਲੀਫਾਈ ਕੀਤਾ, ਠੀਕ ਹੈ। ਯਕੀਨਨ ਇਹ ਵੀ ਗੱਲ ਹੈ ਕਿ ਇੰਨੀ ਘੱਟ ਕੁਆਲੀਫਾਈ ਕਰਨ ਵਾਲੇ ਕੈਂਡੀਡੇਟਸ ਕਿਉਂ ਰਹੇ ਇਸ ਐਗਜ਼ਾਮ ਦੇ ਵਿੱਚ, ਉਹਦਾ ਕਾਰਨ ਇਹ ਵੀ ਹੈ ਕਿ ਕਾਫੀ ਸਾਰੇ ਕੈਂਡੀਡੇਟ ਤਾਂ ਇਸ ਐਗਜ਼ਾਮ ਨੂੰ ਦੇਣ ਹੀ ਨਹੀਂ ਗਏ ਕਿਉਂਕਿ ਉਹਨਾਂ ਨੂੰ ਐਗਜ਼ਾਮ ਦੇ ਬਾਰੇ ਪਤਾ ਹੀ ਨਹੀਂ ਲੱਗਿਆ ਕਿ ਉਹਨਾਂ ਦਾ ਐਗਜ਼ਾਮ ਕਦੋਂ ਹੋਣਾ ਕਦੋਂ ਨਹੀਂ, ਠੀਕ ਹੈ। ਪਰ ਫਿਰ ਵੀ ਐਗਜ਼ਾਮ ਦੇ ਵਿੱਚ ਕੁਆਲੀਫਾਈ ਕਰਨ ਵਾਲੇ ਜੋ ਕੈਂਡੀਡੇਟ ਸੀਗੇ ਉਹ ਬਹੁਤ ਘੱਟ ਰਹੇ ਹੈ। ਤਾਂ ਆਪਾਂ ਇਹਨਾਂ ਦੋਵਾਂ ਟੈਸਟਾਂ ਤੋਂ ਇਹ ਅੰਦਾਜ਼ਾ ਲਗਾ ਸਕਦੇ ਹਾਂ ਕਿ ਇਸ ਐਗਜ਼ਾਮ ਦੇ ਵਿੱਚ ਵੀ ਜੋ ਕੈਂਡੀਡੇਟਸ ਟਾਈਪਿੰਗ ਟੈਸਟ ਨੂੰ ਕੁਆਲੀਫਾਈ ਕਰਨਗੇ ਉਹ ਲਗਭਗ 30% ਦੇ ਨੀਅਰ ਅਬਾਊਟ ਹੋਣਗੇ। 25 ਤੋਂ 30% ਹੋ ਸਕਦਾ ਕਿ ਇਸ ਤੋਂ ਘੱਟ ਵੀ ਚਲਿਆ ਜਾਵੇ, ਹੋ ਸਕਦਾ ਇਸ ਤੋਂ ਜ਼ਿਆਦਾ ਵੀ ਚਲਿਆ ਜਾਵੇ, ਲੇਕਿਨ ਜੋ ਕੈਂਡੀਡੇਟ ਅਖੀਰ ਤੇ ਜਿਨ੍ਹਾਂ ਦਾ ਰੈਂਕ ਹੈ ਉਹਨਾਂ ਦਾ ਨਾਮ ਆਉਣ ਦੇ ਮੈਰਿਟ ਲਿਸਟ ਦੇ ਵਿੱਚ ਪੂਰੇ ਚਾਂਸ ਬਣ ਸਕਦੇ ਹੈ ਜੇਕਰ ਅੱਪਰ ਰੈਂਕ ਵਾਲੇ ਜੋ ਕੈਂਡੀਡੇਟਸ ਆ ਉਹ ਇਸ ਐਗਜ਼ਾਮ ਨੂੰ ਕੁਆਲੀਫਾਈ ਨਹੀਂ ਕਰਦੇ, ਠੀਕ ਹੈ। ਬਾਕੀ ਇਹ ਵੀ ਚੀਜ਼ ਹੈ ਕਿ PPSC ਦੇ ਵਿੱਚ ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਸੀਨੀਅਰ ਅਸਿਸਟੈਂਟ ਐਗਜ਼ਾਮ ਦੇ ਲਈ 90 ਪੋਸਟਾਂ ਨਿਕਲੀਆਂ ਸੀਗੀਆਂ ਤੇ ਇਹਨਾਂ ਨੇ 900 ਪਲੱਸ ਕੈਂਡੀਡੇਟਸ ਨੂੰ ਇਸ ਐਗਜ਼ਾਮ ਦੇ ਟਾਈਪਿੰਗ ਟੈਸਟ ਦੇ ਲਈ ਬੁਲਾਇਆ, ਜਿਹਦੇ ਵਿੱਚ ਇਹੋ ਜਿਹੇ ਵੀ ਕੈਂਡੀਡੇਟ ਹੋਣੇ ਆ ਜੋ ਕਿ ਅਦਰ ਸਟੇਟਸ ਨੂੰ ਬਿਲੋਂਗ ਕਰਦੇ ਆ ਤੇ ਜਿਨ੍ਹਾਂ ਨੂੰ ਪੰਜਾਬੀ ਜੋ ਟਾਈਪਿੰਗ ਹੈ, ਪੰਜਾਬੀ ਜੋ ਭਾਸ਼ਾ ਹੈ ਉਸ ਬਾਰੇ ਬਿਲਕੁਲ ਵੀ ਨੌਲੇਜ ਨਹੀਂ ਹੈਗੀ, ਫਿਰ ਵੀ ਉਹਨਾਂ ਨੇ ਇਸ ਐਗਜ਼ਾਮ ਨੂੰ ਫਿਲ ਕੀਤਾ ਹੈ, ਠੀਕ ਹੈ। ਤੇ ਉਹਨਾਂ ਦਾ ਜੋ ਨਾਮ ਹੈ ਮੈਰਿਟ ਲਿਸਟ ਦੇ ਵਿੱਚ ਵੀ ਆਇਆ ਕਿਉਂਕਿ ਉਹ PCS ਜਾਂ UPSC ਐਗਜ਼ਾਮ ਦੀ ਤਿਆਰੀ ਕਰਦੇ ਹੈ ਤੇ ਉਹਨਾਂ ਨੇ ਇਸ ਐਗਜ਼ਾਮ ਦੇ ਲਈ ਉਂਝ ਹੀ ਫਿਲ ਕਰ ਦਿੱਤਾ, ਠੀਕ ਹੈ। ਉਸੇ ਤਰ੍ਹਾਂ ਬੈਂਕਿੰਗ ਐਗਜ਼ਾਮ ਵਾਲੇ ਵੀ
ਕਾफ़ी ਸਾਰੇ ਕੈਂਡੀਡੇਟ ਹੋਣਗੇ ਜਿਨ੍ਹਾਂ ਦਾ ਨਾਮ ਇਸ ਦੀ ਮੈਰਿਟ ਲਿਸਟ ਦੇ ਵਿੱਚ ਹੈਗਾ, ਲੇਕਿਨ ਉਹਨਾਂ ਨੂੰ ਟਾਈਪਿੰਗ ਬਾਰੇ ਬਿਲਕੁਲ ਨੌਲੇਜ ਨਹੀਂ ਹੈਗੀ। ਬੈਂਕਿੰਗ ਐਗਜ਼ਾਮ ਦੀ ਉਹ ਤਿਆਰੀ ਕਰਦੇ ਸੀਗੇ, ਜਿਹਦੇ ਕਰਕੇ ਉਹਨਾਂ ਦੀ ਰੀਜ਼ਨਿੰਗ ਅੱਛੀ ਸੀਗੀ ਤੇ ਉਹਨਾਂ ਨੇ ਇਸ ਐਗਜ਼ਾਮ ਦੇ ਵਿੱਚ ਵਧੀਆ ਨੰਬਰ ਪ੍ਰਾਪਤ ਕੀਤੇ ਹੈ। ਠੀਕ ਹੈ, ਤਾਂ ਉਸੇ ਚੀਜ਼ਾਂ ਦੇ ਕਰਕੇ ਕਾफ़ੀ ਮੈਰਿਟ ਦੇ ਵਿੱਚ ਇਹੋ ਜਿਹੇ ਕੈਂਡੀਡੇਟ ਵੀ ਆਏ ਨੇ ਜਿਨ੍ਹਾਂ ਦਾ ਟਾਈਪਿੰਗ ਟੈਸਟ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਫਿਰ ਵੀ ਉਹਨਾਂ ਦਾ ਨਾਮ ਮੈਰਿਟ ਲਿਸਟ ਦੇ ਵਿੱਚ ਹੈਗੇ। ਠੀਕ ਹੈ, ਤਾਂ ਇਹ ਕੁਝ ਕਾਰਨ ਬਣਦੇ ਨੇ ਜਿਨ੍ਹਾਂ ਦੇ ਕਰਕੇ ਤੁਹਾਡਾ ਰੈਂਕ ਪਿੱਛੇ ਹੋਣ ਦੇ ਕਰਕੇ ਵੀ ਤੁਹਾਡਾ ਜੋ ਨਾਮ ਹੈ ਉਹ ਮੈਰਿਟ ਲਿਸਟ ਦੇ ਵਿੱਚ ਆਉਣ ਦੇ ਪੂਰੇ ਚਾਂਸ ਬਣ ਜਾਂਦੇ ਹੈ। ਉਸ ਤੋਂ ਬਾਅਦ ਜੋ ਸੈਕੰਡ ਕੁਐਸਚਨ ਮੈਥੋਂ ਪੁੱਛਿਆ ਗਿਆ ਉਹ ਇਹ ਪੁੱਛਿਆ ਗਿਆ ਕਿ ਆਹ ਵਾਲੇ ਜੋ ਅੱਖਰ ਹੈ ਇਹ ਅਸੀਂ ਪੰਜਾਬੀ ਟਾਈਪਿੰਗ ਦੇ ਵਿੱਚ ਕਿੱਦਾਂ ਲਿਖ ਸਕਦੇ ਹਾਂ। 1 2 3 4 5 6 ਇਹ ਜੋ ਨੂਮੈਰੀਕਲ ਨੰਬਰ ਹੁੰਦੇ ਪੰਜਾਬੀ ਭਾਸ਼ਾ ਦੇ ਵਿੱਚ। ਠੀਕ ਹੈ, ਤਾਂ ਇਹ ਜੋ ਨੰਬਰ ਨੇ ਤੁਸੀਂ Ctrl+Alt ਦੱਬ ਕੇ ਜਦੋਂ ਨੂਮੈਰੀਕਲ ਨੰਬਰਸ ਪ੍ਰੈਸ ਕਰੋਗੇ ਤਾਂ ਇਹ ਜੋ ਤੁਹਾਡੇ ਅਲਫਾਬੈਟ ਨੇ ਤੁਸੀਂ ਉੱਥੇ ਟਾਈਪ ਕਰ ਸਕਦੇ ਹੋਵੋਗੇ। ਠੀਕ ਹੈ, ਉਸ ਤੋਂ ਇਲਾਵਾ ਜੇਕਰ ਤੁਸੀਂ ਡਾੜਾ ਦੱਬਣਾ, ਚੱਚਾ ਦੱਬਣਾ, ਗੱਗਾ ਦੱਬਣਾ, ਖੱਖਾ ਪੈਰ ਬਿੰਦੀ, ਫੱਫੇ ਪੈਰ ਬਿੰਦੀ, ਊੜਾ, ਇਹ ਜੋ ਸ਼ਬਦ ਨੇ ਇਹ ਵੀ ਜੇਕਰ ਤੁਸੀਂ ਟਾਈਪ ਕਰਨਾ ਚਾਹੁੰਦੇ ਹੋ ਤਾਂ Ctrl+Alt ਦੱਬ ਕੇ ਇਹ ਜੋ ਲੈਟਰ ਨੇ ਇਹ ਤੁਸੀਂ ਟਾਈਪ ਕਰ ਸਕਦੇ ਹੋ। ਠੀਕ ਹੈ, ਤਾਂ Ctrl+Alt ਅਤੇ ਤੁਹਾਨੂੰ ਪ੍ਰੋਪਰ ਜੋ ਪੋਜੀਸ਼ਨ ਹੈ, ਜੋ ਫੱਫਾ ਤੁਸੀਂ ਨੋਰਮਲੀ ਦੱਬਦੇ ਸੀਗੇ ਤਾਂ ਉਸੇ ਦੇ ਨਾਲ ਜੇਕਰ ਤੁਸੀਂ ਫੱਫਾ Ctrl+Alt ਦੱਬ ਕੇ ਫੱਫਾ ਦੱਬੋਗੇ ਤਾਂ ਇਹ ਜੋ ਫੱਫੇ ਪੈਰ ਬਿੰਦੀ ਹੈ ਇਹ ਤੁਹਾਡਾ ਟਾਈਪ ਹੋ ਜਾਊਗਾ। ਠੀਕ ਹੈ, ਉਸੇ ਤਰ੍ਹਾਂ ਗੱਗੇ ਪੈਰ ਬਿੰਦੀ ਜੇਕਰ ਤੁਸੀਂ ਟਾਈਪ ਕਰਨਾ ਚਾਹੁੰਦੇ ਹੋ ਤਾਂ Ctrl+Alt ਗੱਗਾ ਜੇਕਰ ਤੁਸੀਂ ਦੱਬੋਗੇ ਤਾਂ ਇਹ ਜੋ ਤੁਹਾਡਾ ਸ਼ਬਦ ਹੈ ਇਹ ਟਾਈਪ ਹੋ ਜਾਊਗਾ। ਠੀਕ ਹੈ, ਜਾਂ ਫਿਰ ਕਾਫੀ ਸਾਰੇ ਸਟੂਡੈਂਟ ਮੈਥੋਂ ਇਹ ਪੁੱਛਦੇ ਨੇ ਕਿ ਕਿਹੜੇ ਇੰਪੋਰਟੈਂਟ ਸਿੰਬਲ ਨੇ ਜਿਹੜੇ ਕਿ ਸਾਡੇ ਧਿਆਨ ਦੇ ਵਿੱਚ ਹੋਣੇ ਚਾਹੀਦੇ ਨੇ ਟਾਈਪਿੰਗ ਟੈਸਟ ਦੇ ਵੇਲੇ। ਤਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਸਿੰਬਲਸ ਵੱਲ ਤੁਸੀਂ ਘੱਟ ਧਿਆਨ ਦਿਓ, ਜ਼ਿਆਦਾ ਧਿਆਨ ਜਿਹੜਾ ਤੁਸੀਂ ਦੇਣਾ ਹੈ ਉਹ ਤੁਸੀਂ ਆਪਣੀ ਪੰਜਾਬੀ ਜੋ ਨੋਰਮਲ ਟਾਈਪਿੰਗ ਹੈ, ਜੋ ਨੋਰਮਲ ਸ਼ਬਦ ਨੇ ਉਹਨਾਂ ਦੇ ਉੱਤੇ ਦਿਓ। ਲੇਕਿਨ ਕੁਛ ਮੈਂ ਤੁਹਾਨੂੰ ਇੰਪੋਰਟੈਂਟ ਜੋ ਸਿੰਬਲਸ ਨੇ ਤੇ ਉਹਨਾਂ ਦੇ ਕੀ ਕੋਡ ਨੇ ਉਹ ਮੈਂ ਤੁਹਾਨੂੰ ਦੱਸ ਦਿੰਦੇ ਹਾਂ। ਤਾਂ ਇੰਪੋਰਟੈਂਟ ਜੋ ਸਿੰਬਲ ਨੇ ਉਹਨਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਇੰਪੋਰਟੈਂਟ ਜੋ ਸਿੰਬਲ ਬਣਦਾ ਹੈ ਉਹ ਬਣਦਾ ਪਰਸੈਂਟੇਜ ਦਾ। ਪਰਸੈਂਟੇਜ Alt+37 ਦੇ ਨਾਲ ਤੁਸੀਂ ਟਾਈਪ ਕਰ ਸਕਦੇ ਹੋ। ਠੀਕ ਹੈ, ਇਸ ਤੋਂ ਇਲਾਵਾ ਇਸ ਲਿਸਟ ਦੇ ਵਿੱਚ ਤੁਸੀਂ ਬਾਕੀ ਸਾਰੇ ਜੋ ਅਲਫਾਬੈਟ ਨੇ, ਜੋ ਸਿੰਬਲਸ ਨੇ ਉਹਨਾਂ ਦੇ ਕੋਡ ਉਹ ਤੁਸੀਂ ਵੇਖ ਸਕਦੇ ਹੋ, ਲੇਕਿਨ ਜੋ ਸਿਰਫ ਤੁਸੀਂ ਧਿਆਨ ਦੇ ਵਿੱਚ ਰੱਖਣਾ ਉਹ ਪਰਸੈਂਟੇਜ ਧਿਆਨ ਦੇ ਵਿੱਚ ਰੱਖਣਾ ਇਸ ਸਾਰੀ ਲਿਸਟ ਦੇ ਵਿੱਚੋਂ। ਇਸ ਤੋਂ ਇਲਾਵਾ ਜੋ ਦੂਜਾ ਸਿੰਬਲ ਤੁਸੀਂ ਧਿਆਨ ਦੇ ਵਿੱਚ ਰੱਖਣਾ ਉਹ ਰੱਖਣਾ ਕੁਐਸਚਨ ਮਾਰਕ। ਤਾਂ ਕੁਐਸਚਨ ਮਾਰਕ ਕਾਫੀ ਵਾਰ ਤੁਹਾਨੂੰ ਇਸ ਜੋ ਟਾਈਪਿੰਗ ਟੈਸਟ ਹੈ ਇਸ ਦੇ ਵਿੱਚ ਵੇਖਣ ਨੂੰ ਮਿਲ ਸਕਦਾ ਜੇਕਰ ਤੁਹਾਡਾ ਜੋ ਪੈਰ ਆ ਉਹ ਔਖਾ ਆਉਂਦਾ, ਉਹਦੇ ਵਿੱਚ ਜ਼ਿਆਦਾ ਸਵਾਲ ਵਾਲੇ ਪੈਰੇ ਆਉਂਦੇ ਹੈ। ਠੀਕ ਹੈ, ਤਾਂ ਉਸ ਦਾ ਜੋ ਕੋਡ ਹੋਊਗਾ Alt+63 ਹੋਊਗਾ। ਠੀਕ ਹੈ, ਤਾਂ ਇਹੀ ਦੋ ਜੋ ਇੰਪੋਰਟੈਂਟ ਸਿੰਬਲ ਨੇ ਜਿਹੜੇ ਤੁਸੀਂ ਧਿਆਨ ਦੇ ਵਿੱਚ ਰੱਖਣੇ ਇਹੀ ਬਣਦੇ ਹੈ। ਠੀਕ ਹੈ, ਬਾਕੀ ਹੋਰ ਕੋਈ ਵੀ ਸਿੰਬਲ ਤੁਹਾਨੂੰ ਯਾਦ ਰੱਖਣ ਦੀ ਲੋੜ ਨਹੀਂ, ਸਿਰਫ ਨੂਮੈਰੀਕਲ ਜੋ ਸਿੰਬਲ ਨੇ ਉਹ ਤੁਸੀਂ ਧਿਆਨ ਦੇ ਵਿੱਚ ਰੱਖ ਸਕਦੇ ਹੋ। Ctrl+Alt ਦੇ ਨਾਲ ਉਹ ਦੱਬੇ ਜਾਂਦੇ ਨੇ ਤੇ ਬਾਕੀ ਜੋ ਗੱਗੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਫੱਫੇ ਪੈਰ ਬਿੰਦੀ, ਡਾੜਾ ਕਿਵੇਂ ਦੱਬਣਾ ਉਹ ਸਾਰੇ ਤੁਹਾਨੂੰ Ctrl+Alt ਦੱਬ ਕੇ ਤੁਸੀਂ ਦੱਬਣੇ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਠੀਕ ਹੈ, ਬਾਕੀ ਤੁਸੀਂ ਮੈਂ ਤੁਹਾਨੂੰ ਦੱਸ ਦਿੱਤਾ ਕਿ ਮੇਨ ਤੁਸੀਂ ਫੋਕਸ ਕਰਨਾ ਆਪਣੀ ਨੋਰਮਲ ਟਾਈਪਿੰਗ ਦੇ ਉੱਤੇ। ਜਿੰਨੇ ਵੀ ਅਲਫਾਬੈਟ ਵਾਲੇ ਔਖੇ ਸਿੰਬਲ ਨੇ ਇਹਨਾਂ ਬਾਰੇ ਤੁਸੀਂ ਜ਼ਿਆਦਾ ਧਿਆਨ ਨਾ ਦਿਓ। ਜੇਕਰ ਤੁਹਾਡੇ ਤੋਂ ਗਲਤੀ ਹੁੰਦੀ ਹੈ, ਠੀਕ ਹੈ, ਤਾਂ ਤੁਹਾਨੂੰ 24 ਗਲਤੀਆਂ ਮਾਫ ਹੋਣਗੀਆਂ ਪੂਰੇ 300 ਜੋ ਸ਼ਬਦਾਂ ਦਾ ਟਾਈਪਿੰਗ ਟੈਸਟ ਹੋਊਗਾ। ਤਾਂ ਜੇਕਰ ਤੁਹਾਨੂੰ ਸਿੰਬਲ ਨਹੀਂ ਵੀ ਆਉਂਦੇ ਤਾਂ ਜੇਕਰ ਤੁਸੀਂ ਉਹਦੇ ਵਿੱਚ ਗਲਤੀ ਕਰ ਵੀ ਦਿੰਦੇ ਹੋ ਤਾਂ ਵੀ ਤੁਹਾਡਾ ਇਹ ਟੈਸਟ ਕਲੀਅਰ ਹੋ ਜਾਊਗਾ। ਜੇਕਰ ਤੁਸੀਂ ਅੱਛੇ ਤਰੀਕੇ ਨਾਲ ਤੁਹਾਡੀ ਨੋਰਮਲ ਟਾਈਪਿੰਗ ਹੈਗੀ ਹੈ, ਸਿੰਬਲ ਤੁਹਾਨੂੰ ਨਹੀਂ ਵੀ ਪਤਾ ਤਾਂ ਵੀ ਚੱਲ ਜਾਊਗਾ। ਠੀਕ ਹੈ, ਉਸ ਤੋਂ ਬਾਅਦ ਨੈਕਸਟ ਜੋ ਕੁਐਸਚਨ ਮੈਥੋਂ ਬਾਰ-ਬਾਰ ਪੁੱਛਿਆ ਜਾ ਰਿਹਾ ਉਹ ਇਹ ਪੁੱਛਿਆ ਜਾ ਰਿਹਾ ਕਿ ਕੀਬੋਰਡ ਕਿਹੜਾ ਯੂਜ਼ ਕੀਤਾ ਜਾਵੇ। ਤਾਂ ਕੀਬੋਰਡ ਤੁਸੀਂ ਕੋਈ ਵੀ ਯੂਜ਼ ਕਰ ਸਕਦੇ ਹੋ। ਜ਼ਿਆਦਾਤਰ ਜੋ ਐਗਜ਼ਾਮ ਹੁੰਦੇ ਅੱਜ ਕੱਲ੍ਹ ਪੰਜਾਬ ਦੇ ਵਿੱਚ ਟਾਈਪਿੰਗ ਟੈਸਟ, ਉਹਨਾਂ ਦੇ ਵਿੱਚ ਜੋ ਕੀਬੋਰਡ ਯੂਜ਼ ਕੀਤੇ ਜਾਂਦੇ ਉਹ ਥੋੜ੍ਹੇ ਬਹੁਤ ਪੁਰਾਣੇ ਹੁੰਦੇ, ਇੰਨੇ ਜ਼ਿਆਦਾ ਪੁਰਾਣੇ ਵੀ ਨਹੀਂ ਹੁੰਦੇ। ਉਹਨਾਂ ਦੇ ਜੋ ਕੀਜ਼ ਹੁੰਦੇ ਉਹ ਕਾਫੀ ਜ਼ਿਆਦਾ ਸੌਫਟ ਹੁੰਦੇ ਆ। ਠੀਕ ਹੈ, ਤਾਂ ਸੌਫਟ ਕੀ ਵਾਲੇ ਜਿੰਨੇ ਵੀ ਕੀਬੋਰਡ ਨੇ ਉਹ ਤੁਸੀਂ ਯੂਜ਼ ਕਰ ਸਕਦੇ ਹੋ। ਬਾਕੀ ਜੇਕਰ ਤੁਹਾਡੀ ਟਾਈਪਿੰਗ ਅੱਛੀ ਹੈ ਫਿਰ ਕੀਬੋਰਡ ਕੋਈ ਮਰਜ਼ੀ ਆ ਜੇ ਤੁਹਾਨੂੰ ਕੋਈ ਵੀ ਫਰਕ ਨਹੀਂ ਪੈਣ ਵਾਲਾ। ਬਸ ਮੇਨ ਚੀਜ਼ ਤੁਸੀਂ ਇਹ ਧਿਆਨ ਦੇ ਵਿੱਚ ਰੱਖਣੀ ਹੈ ਕਿ ਉਦੋਂ ਜਦੋਂ ਤੁਸੀਂ ਐਗਜ਼ਾਮ ਦੇ ਵਿੱਚ ਬੈਠੇ ਹੋਵੋਗੇ ਤਾਂ ਖੜਕਾ ਕਾਫੀ ਜ਼ਿਆਦਾ ਹੋਊਗਾ, ਖਟਖਟ ਦੀ ਆਵਾਜ਼ ਕਾਫੀ ਜ਼ਿਆਦਾ ਆਊਗੀ। ਉਸ ਦੇ ਉੱਤੇ ਤੁਸੀਂ ਧਿਆਨ ਬਿਲਕੁਲ ਵੀ ਨਹੀਂ ਦੇਣਾ। ਆਪਦਾ ਤੁਸੀਂ ਸਿਰਫ ਤੇ ਸਿਰਫ ਆਪਣੇ ਉੱਤੇ ਧਿਆਨ ਰੱਖਣਾ ਹੈ, ਆਪਣੀ ਜੋ ਸਕਰੀਨ ਆ ਉਸ ਦੇ ਉੱਤੇ ਧਿਆਨ ਰੱਖਣਾ ਹੈ। ਠੀਕ ਹੈ, ਕੀਬੋਰਡ ਵੱਲ ਜ਼ਿਆਦਾ ਨਹੀਂ ਵੇਖਣਾ, ਸਕਰੀਨ ਵੱਲ ਜ਼ਿਆਦਾ ਵੇਖਣਾ ਹੈ। ਸਕਰੀਨ ਦੇ ਉੱਤੇ ਜੋ ਲਿਖਿਆ ਉਸ ਨੂੰ ਤੁਸੀਂ ਤੇਜ਼ੀ ਨਾਲ ਟਾਈਪ ਕਰਨਾ ਹੈ। ਠੀਕ ਹੈ, ਉਸ ਤੋਂ ਬਾਅਦ ਜੋ ਨੈਕਸਟ ਕੁਐਸਚਨ ਮੈਥੋਂ ਪੁੱਛਿਆ ਜਾ ਰਿਹਾ ਉਹ ਇਹ ਪੁੱਛਿਆ ਜਾ ਰਿਹਾ ਕਿ
ਬੈਕ ਸਪੇਸਿੰਗ ਕੀ ਇਸ ਐਗਜ਼ਾਮ ਦੇ ਵਿੱਚ ਅਲਾਉਡ ਹੈਗੀ ਹੈ ਜਾਂ ਫਿਰ ਨਹੀਂ ਹੈਗੀ, ਤਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਅੱਜ ਕੱਲ੍ਹ ਜਿੰਨੇ ਵੀ ਪੰਜਾਬ ਦੇ ਵਿੱਚ ਟਾਈਪਿੰਗ ਟੈਸਟ ਹੁੰਦੇ ਨੇ ਉਹਨਾਂ ਦੇ ਵਿੱਚ ਚੰਕ ਵਾਲਾ ਸਿਸਟਮ ਹੁੰਦਾ ਹੈ। 3 ਪੈਰੇ 3 ਲਾਈਨਾਂ ਉਹਦੇ ਵਿੱਚ ਆਪਾਂ ਨੂੰ ਵੇਖਣ ਨੂੰ ਮਿਲਦੀਆਂ ਨੇ ਅਤੇ ਉਹ 3 ਲਾਈਨਾਂ ਹੀ ਆਪਾਂ ਟਾਈਪ ਕਰਨੀਆਂ ਹੁੰਦੀਆਂ। ਜਦੋਂ ਆਪਾਂ 3 ਲਾਈਨਾਂ ਟਾਈਪ ਕਰ ਦਿੰਦੇ ਫਿਰ ਆਪਾਂ ਨੂੰ ਅਗਲੀਆਂ 3 ਲਾਈਨਾਂ ਆਪਣੇ ਸਾਹਮਣੇ ਆ ਜਾਂਦੀਆਂ, ਠੀਕ ਹੈ। ਤਾਂ ਉਹ ਚੰਕ ਵਾਲਾ ਸਿਸਟਮ ਹੈ ਅਤੇ ਉਹਦਾ ਜੋ ਹੁਣ ਪਿੱਛੇ PSSB ਦਾ ਐਗਜ਼ਾਮ ਹੋਇਆ ਜਾਂ ਫਿਰ ਹੋਰ ਐਗਜ਼ਾਮ ਹੋਇਆ ਪੰਜਾਬ ਦੇ ਵਿੱਚ ਟਾਈਪਿੰਗ ਦੇ, ਤਾਂ ਉਸੇ ਸਿਸਟਮ ਦੇ ਨਾਲ ਉਹ ਜੋ ਐਗਜ਼ਾਮ ਹੈ ਉਹ ਕੰਡਕਟ ਕਰਵਾਏ ਗਏ ਹੈ ਅਤੇ ਉਹਦੇ ਵਿੱਚ ਬੈਕ ਸਪੇਸਿੰਗ ਬਿਲਕੁਲ ਅਲਾਉਡ ਹੈਗੀ ਹੈ। ਜੇਕਰ ਮੈਂ ਅੱਜ ਤੋਂ 3 ਸਾਲ ਪਹਿਲਾਂ ਜੋ ਐਗਜ਼ਾਮ ਹੋਏ ਹੈ PSSB ਦੇ ਜਾਂ ਫਿਰ ਪੰਜਾਬ ਦੇ ਜੋ ਖਿਲਾਰੇ ਦੇ ਵਿੱਚ ਹੋਏ ਸੀਗੇ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਕਈ ਐਗਜ਼ਾਮ ਇਹੋ ਜਿਹੇ ਸੀਗੇ ਜਿਨ੍ਹਾਂ ਦੇ ਵਿੱਚ ਬੈਕ ਸਪੇਸ ਅਲਾਉਡ ਨਹੀਂ ਸੀਗੀ, ਪਰ ਇਸ ਐਗਜ਼ਾਮ ਦੇ ਵਿੱਚ ਬਿਲਕੁਲ ਬੈਕ ਸਪੇਸ ਤੁਹਾਡੀ ਅਲਾਉਡ ਹੋਊਗੀ, ਠੀਕ ਹੈ। ਤਾਂ ਤੁਸੀਂ ਆਪਦੀ ਜੋ ਤਿਆਰੀ ਹੈ ਉਸ ਤਰੀਕੇ ਦੇ ਨਾਲ ਕਰਨੀ ਹੈ। ਉਸ ਤੋਂ ਬਾਅਦ ਨੈਕਸਟ ਕੁਐਸਚਨ ਹੈ ਕਿ ਸਰ ਆਨਲਾਈਨ ਪੰਜਾਬੀ ਟਾਈਪਿੰਗ ਜੋ ਹੈਗੀ ਹੈ ਇਸ ਦੇ ਲਈ ਅਸੀਂ ਕਿਹੜੀ ਜੋ ਸਾਈਟ ਹੈ ਉਸ ਨੂੰ ਫੋਲੋ ਕਰੀਏ। ਤਾਂ ਮੈਂ ਤੁਹਾਨੂੰ ਦੱਸ ਦਿੰਦਾ ਕਿ ਪੰਜਾਬ ਦੇ ਵਿੱਚ ਜੋ ਅੱਜ ਕੱਲ੍ਹ ਜਿਵੇਂ ਕਿ ਮੈਂ ਤੁਹਾਨੂੰ ਦੱਸ ਹੀ ਦਿੱਤਾ ਕਿ ਪੈਟਰਨ ਇੱਦਾਂ ਦਾ ਚੱਲ ਰਿਹਾ ਕਿ ਇਹਦੇ ਵਿੱਚ ਚੰਕ ਵਾਲਾ ਸਿਸਟਮ ਹੈ, ਤਾਂ ਤੁਸੀਂ ਚੰਕ ਅਕੋਰਡਿੰਗ ਹੀ ਆਪਣੀ ਤਿਆਰੀ ਕਰੋ। ਇਸ ਤੋਂ ਇਲਾਵਾ ਤੁਸੀਂ ਮਾਈਕਰੋਸਾਫਟ ਜੋ ਵਰਡ ਹੈ ਉਹਦੇ ਵਿੱਚ ਵੀ ਆਪਣੀ ਤਿਆਰੀ ਰੱਖੋ, ਕਿਉਂਕਿ ਕਈ ਐਗਜ਼ਾਮ ਇਹੋ ਜਿਹੇ ਵੀ ਹੁੰਦੇ ਆ ਪੰਜਾਬ ਦੇ ਵਿੱਚ ਜਿਨ੍ਹਾਂ ਦੇ ਵਿੱਚ ਮਾਈਕਰੋਸਾਫਟ ਵਰਡ ਦੇ ਵਿੱਚ ਟਾਈਪਿੰਗ ਟੈਸਟ ਕੰਡਕਟ ਕਰਵਾ ਲੈਂਦੇ ਆ। ਤਾਂ ਦੋਵਾਂ ਦੇ ਵਿੱਚ ਹੀ ਤੁਸੀਂ ਆਪਣੀ ਤਿਆਰੀ ਰੱਖੋ। ਨੋਰਮਲੀ ਮਾਈਕਰੋਸਾਫਟ ਵਰਡ ਦੇ ਵਿੱਚ ਤੁਸੀਂ ਆਪਣੀ ਤਿਆਰੀ ਕਰੋ ਵਿਦ ਇੱਕ ਕਾਪੀ ਤੁਸੀਂ ਰੱਖੀ ਹੈ ਅਤੇ ਉਹਦੇ ਵਿੱਚੋਂ ਤੁਸੀਂ ਮਾਈਕਰੋਸਾਫਟ ਵਰਡ ਦੇ ਵਿੱਚ ਟਾਈਪ ਕਰ ਰਹੇ ਹੋ। ਦੂਜੀ ਤਿਆਰੀ ਤੁਸੀਂ ਇਸ ਤਰੀਕੇ ਨਾਲ ਕਰਕੇ ਰੱਖੋ ਕਿ ਤੁਹਾਡਾ ਆਨਲਾਈਨ ਜੋ ਖਿਲਾਰੇ ਸਾਈਟ ਹੈ ਉਸ ਦੇ ਉੱਤੇ PSSB ਵਾਲਾ ਜੋ ਨਿਊ ਫਾਰਮੈਟ ਹੈ ਜਿਹੜਾ ਕਿ ਚੰਕ ਵਾਲਾ ਸਿਸਟਮ ਹੈ ਉਹਦੇ ਵਿੱਚ ਵੀ ਤੁਸੀਂ ਆਪਣੀ ਤਿਆਰੀ ਫੁੱਲ ਰੱਖੋ, ਠੀਕ ਹੈ। ਤਾਂ ਇਹ ਦੋਵੇਂ ਤਰੀਕੇ ਨੇ। ਤਾਂ ਜੋ ਚੰਕ ਵਾਲਾ ਸਿਸਟਮ ਜੇਕਰ ਤੁਹਾਡਾ ਇਸ ਐਗਜ਼ਾਮ ਦੇ ਵਿੱਚ ਆਉਂਦਾ ਹੈ ਅਤੇ ਤੁਹਾਡੀ ਜੇਕਰ ਨੋਰਮਲ ਟਾਈਪਿੰਗ ਸਪੀਡ 25 ਵੀ ਹੈਗੀ ਹੈ, 28 ਵੀ ਹੈਗੀ ਹੈ, 27 ਹੈਗੀ ਹੈ, ਤਾਂ ਤੁਹਾਡੀ ਜੋ ਟਾਈਪਿੰਗ ਸਪੀਡ ਹੈ ਆਰਾਮ ਦੇ ਨਾਲ ਐਗਜ਼ਾਮ ਦੇ ਵਿੱਚ 30+ ਨਿਕਲੂਗੀ, 32 33 ਪਲੱਸ ਤੁਹਾਡੇ ਵਰਡ ਉਸ ਐਗਜ਼ਾਮ ਦੇ ਵਿੱਚ ਟਾਈਪ ਹੋਣਗੇ ਜੇਕਰ ਤੁਹਾਡਾ ਐਗਜ਼ਾਮ ਜੋ ਆ ਉਹ ਚੰਕ ਵਾਲੇ ਸਿਸਟਮ ਦੇ ਨਾਲ ਆਉਂਦਾ। ਪਰ ਜੇਕਰ ਤੁਹਾਡਾ ਜੋ ਐਗਜ਼ਾਮ ਹੈ ਉਹ ਚੰਕ ਵਾਲੇ ਸਿਸਟਮ ਦੇ ਨਾਲ ਨਹੀਂ ਆਉਂਦਾ, ਫਿਰ ਤੁਹਾਡਾ ਜੋ ਟਾਈਪਿੰਗ ਟੈਸਟ ਹੈ ਉਹਦੇ ਵਿੱਚ ਤੁਹਾਡੀ ਜੋ ਟਾਈਪਿੰਗ ਸਪੀਡ ਹੈ ਘਰ 33 ਵਰਡ ਪਲੱਸ ਹੋਣੀ ਚਾਹੀਦੀ ਹੈ, ਫਿਰ ਹੀ ਤੁਹਾਡੀ ਉੱਥੇ ਜਾ ਕੇ ਜੋ ਸਪੀਡ ਹੈ ਉਹ 30 ਨਿਕਲੂਗੀ, ਠੀਕ ਹੈ। ਇਹ ਖਿਲਾਰੇ ਜੋ ਹੈਗੇ ਇਸ ਨੂੰ ਤੁਸੀਂ ਫੋਲੋ ਕਰ ਸਕਦੇ ਹੋ। ਅਤੇ ਖਿਲਾਰੇ ਦੀ ਜੋ ਟਾਈਪਿੰਗ ਟੈਸਟ ਦੀ ਜੋ ਸਾਈਟ ਹੈ ਉਹ ਮੈਂ ਤੁਹਾਨੂੰ ਕਮੈਂਟ ਬਾਕਸ ਦੇ ਵਿੱਚ ਦੇ ਦੂੰਗਾ, ਠੀਕ ਹੈ, ਉਸ ਦਾ ਲਿੰਕ। ਉਸ ਤੋਂ ਨੈਕਸਟ ਕੁਐਸਚਨ ਮੇਰੇ ਤੋਂ ਪੁੱਛਿਆ ਗਿਆ ਕਿ ਪੰਜਾਬੀ ਟਾਈਪਿੰਗ ਟੈਸਟ ਜੋ ਹੈਗਾ ਉਹ ਪੰਜਾਬੀ ਰਾਵੀ ਦੇ ਵਿੱਚ ਹੋਊਗਾ ਜਾਂ ਫਿਰ ਅਸੀਸ ਦੇ ਵਿੱਚ ਹੋਊਗਾ। ਤਾਂ ਇਹ ਬਿਲਕੁਲ ਕਨਫਰਮ ਹੈ ਕਿ ਅੱਜ ਕੱਲ੍ਹ ਪੰਜਾਬ ਦੇ ਵਿੱਚ ਜਿੰਨੇ ਵੀ ਐਗਜ਼ਾਮ ਹੋਣਗੇ, ਚਾਹੇ ਹੁਣ ਹੋਣਗੇ ਚਾਹੇ ਅੱਗੇ ਹੋਣਗੇ, ਤਾਂ ਉਹਨਾਂ ਵਿੱਚ ਜੋ ਟਾਈਪਿੰਗ ਟੈਸਟ ਹੈ ਉਹ ਤੁਹਾਡਾ ਰਾਵੀ ਫੌਂਟ ਦੇ ਵਿੱਚ ਹੀ ਹੋਊਗਾ, ਠੀਕ ਹੈ। ਤਾਂ ਰਾਵੀ ਦੇ ਵਿੱਚ ਹੀ ਤੁਹਾਡਾ ਐਗਜ਼ਾਮ ਹੋਣਾ ਹੈ, ਤਾਂ ਬਿਲਕੁਲ ਹੀ ਆਪਾਂ ਨੂੰ ਕਲੀਅਰ ਹੈ, ਠੀਕ ਹੈ। ਤਾਂ ਇਸ ਤੋਂ ਇਲਾਵਾ ਜੋ ਬਾਕੀ ਇੰਸਟਰਕਸ਼ਨਸ ਨੇ ਐਗਜ਼ਾਮ ਦੇ ਰਿਲੇਟਡ ਉਹ ਜੋ PPSC ਹੈ ਜਲਦੀ ਆਪਣੀ ਸਾਈਟ ਦੇ ਉੱਤੇ ਅਪਲੋਡ ਕਰ ਦੂਗਾ। ਤਾਂ ਜਦੋਂ ਹੀ PPSC ਜੋ ਇਹਦੇ ਰਿਲੇਟਡ ਇੰਸਟਰਕਸ਼ਨ ਆਪਣੀ ਸਾਈਟ ਦੇ ਉੱਤੇ ਅਪਲੋਡ ਕਰਦਾ ਤਾਂ ਮੈਂ ਤੁਹਾਨੂੰ ਵੀਡੀਓ ਬਣਾ ਕੇ ਉਦੋਂ ਹੀ ਦੱਸ ਦਊਂਗਾ, ਠੀਕ ਹੈ। ਤਾਂ ਹੁਣ ਤੁਸੀਂ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਆਈਕਨ ਨੂੰ ਪ੍ਰੈਸ ਕਰ ਦੇਵੋ। ਇਹਦੇ ਨਾਲ ਤੁਹਾਨੂੰ ਜਦੋਂ ਵੀ ਮੈਂ ਕੋਈ ਨਵੀਂ ਵੀਡੀਓ ਅਪਲੋਡ ਕਰੂੰਗਾ ਉਸ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਜੂਗਾ। ਅਤੇ ਜੇਕਰ ਤੁਸੀਂ ਮਾਰਕਫੈਟ ਐਗਜ਼ਾਮ ਦੇ ਲਈ ਕਲਾਸਿਸ ਜੁਆਇਨ ਕਰਨਾ ਚਾਹੁੰਦੇ ਹੋ ਤਾਂ 27 ਤਰੀਕ ਤੋਂ ਕਲਾਸਿਸ ਜੁਆਇਨ ਤੁਸੀਂ ਕਰ ਸਕਦੇ ਹੋ। ਕੰਟੈਕਟ ਨੰਬਰ ਮੈਂ ਤੁਹਾਨੂੰ ਦੇ ਦਿੱਤਾ, ਐਡਰੈਸ ਘੋੜੇਵਾਲਾ ਚੌਂਕ, ਸੋਫਟੀ ਰੋਡ, ਬਠਿੰਡਾ। ਤਾਂ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਲੈਸਨ ਦੇ ਵਿੱਚ। ਥੈਂਕ ਯੂ।